मैं कुलवंत सिंह ढिल्लों पंजाब फोकस चैनल तो देख रहे दर्शकों का बहुत बहुत धन्यवाद करता हाँ। तो इस वक्त असी पिंड रायचक पत्ती जिहड़ा कि डिस्ट्रिक्ट गुरदासपुर के पिंड है असी वह पिंड दे विच उत्थों दे सरपंच साहब जिहड़े कि लेडी सीट होने के कारण इत्थों लेडी सीट सरपंच ने ते मैडम जसविंदर कौर जी वाइफ ऑफ चरणजीत सिंह जी ते जे इन्हां दा असी बहुत बहुत धन्यवाद करते हाँ। तो जिहड़े कि सरपंची मेन कर रहे ने कार्यकर्ता सरपंच ने जिहड़े सरदार अमरजीत सिंह जी असी उन्हां दा भी बहुत बहुत धन्यवाद करते हाँ कि सारा काम जो भी है वो देख रहे हैं तो करवा भी रहे हैं तो हो भी रहे हैं। तो आओ हुण तुहाडी मुलाकात कराने सरदार अमरजीत सिंह जी नाल जिहड़े कि सरपंच ने पिंड दे कार्यकर्ता। हाँ जी सर, तुसीं सब तो पहला तो अपने पिंड वासियों नूं कुछ कहना चाहो सर। वाहिगुरू जी का खालसा, वाहिगुरू जी की फतेह। असी अपने पिंड रायचक पत्ती दे सारे वोटरां दा सारे संगत दा धन्नवाद करदे हां जिन्हां ने कि बहुत ही सानूं अगे भी ते हुण भी माण बख्शिया है जिन्हां ने वोटां पा के ते साडे भरजाई जसविंदर कौर नूं सरपंच बनाया ते उहदे तहत ही असी पिंड दी डिवेलपमेंट दा कम कर रहे हाँ। ते बहुत ही साथयोग जो पिंड दे वासी दे रहे हन उहनां दा धन्नवाद करदे हां। ते नाल ही असी अगे तो भी आस रखते हाँ कि जो काम हो रहे हैं सारी संगत जो है पिंड की वो बहुत ही माण ते इज्जत नाल कीता हुआ पिंड का काम जो है वो कबूल करनगे ते बहुत ही सत्कार नाल सारे ही प्रेम नाल साथ देंगे ते साथ सहयोग नाल अगे तो भी वध तो वध जिहड़ा पिंड दे डिवेलपमेंट का काम कीता जाएगा। हाँ जी ठीक है। सरपंच चुनिया वोटां इलेक्शन नहीं हुई सरसंमति नाल ही उन्हां तुहानूं जीतिया। अच्छा पिछली बारी वोटां नाल जीते जी। अच्छा जो पहला कांग्रेस की सरकार थी उस टाइम थी। अच्छा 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 तुसीं सर कुछ कहना चाहो। असीं सब ठीक ठाक जी इत्थे पिंड वासियों दा धन्नवाद करने जिन्हां ने सानूं दो वारी माण बख्शिया वा ते उन्हां ने सानूं यह मौका बख्शिया पिंड दी डिवेलपमेंट होवे ते हो रही है आने वाले समय से भी जी माप की सरकार जो सरकार साढ़े अमदाद इस तरह करती तो उस तरह होंगी करे। ठीक है धन्यवाद सरकार का भी ठीक है धन्यवाद। अच्छा सर हुण तुसीं मैनूं इह दस्सोगे कि अपने शमशान घाट जिहड़ी है पिंड दी हाँ जी उह कितना जी उहदी की हालत है उहदी। उह इस तरह जी शमशान घाट दा बहुत खस्ता हाल सी जदों इस तरह कोई वाकया हो जांदा सी पिंड 'च कोई मौत हो जांदी सी उह सानूं बड़ा नमोशी दा मूँह वेखणा पैंदा सी लोकी सानूं आण के ते बहुत गल्लां करदे हाँ पुछदे सी कोसदे हन कि भाई तुसीं तुहाडे पिंड दा इह शमशान घाट दा की हाल है इत्थे ही सारिया ने आना है इत्थे ही असली घर ही है पर महाराज की कृपा नाल हुण सानूं जदों संगत ने माण बख्शिया असीं सरपंच बने ते असां उह जिहड़ा अंगीठा साहब है उहदे दुआले कैंकरेट नाल पक्का करके ते असां 40 कुर्सियां जिहड़ियां ने उह 40 कुर्सियां हाँ जी 40 कुर्सियां शमशान घाट दे विच लाईआं ने जी ते साडा बिल्कुल जी टी रोड जिहड़ा बटाले तों डेरा बाबा नानक रोड है उहदे उत्ते शमशान घाट है आ जिहड़े सड़क वाले पासे जिहड़ी आ उहदी चार दुआरी भी जिहड़ी आ हां 4-4 फुट जिहड़ी उह कर दित्ती हैगी ते इस चीज़ नूं सारे इलाके वाले शैड पहलां दा बणिया ते जिहड़े इह काम सी ना इह शैड जिहड़ा सी ना उह पहलां संत महापुरश ने उहनां बणाया सी ਉਹਦੀ ਉਹਦੀ ਵੀ ਜ਼ਰੂਰਤ ਸੀ ਤੇ ਉਹ ਬਣਿਆ ਸੀ ਤੇ ਹੁਣ ਜਿਹੜਾ ਕੰਮ ਹੈ ਇਹ ਪੰਚਾਇਤ ਵੱਲੋਂ ਆਹ ਕੀਤਾ ਗਿਆ ਇਹ ਪੰਚਾਇਤ ਵੱਲੋਂ ਕੀਤਾ ਇਹ ਤੁਸੀਂ ਆਪਣੇ ਸਰਪੰਚੀ ਦੇ ਦੌਰਾਨ ਆਪਣੇ ਪੰਚਾਇਤ ਦੇ ਦੌਰਾਨ ਕਰਵਾਇਆ ਆਪਣੇ ਸਰਪੰਚੀ ਦੇ ਦੌਰਾਨ ਕਰਵਾਇਆ ਉਹਦੇ ਨਾਲ ਸਾਨੂੰ ਜਿੱਥੇ ਜੀਟੀ ਰੋਡ ਤੇ ਹੋਣ ਕਰਕੇ ਜਿੱਥੇ ਪਿੰਡ ਵਾਲੇ ਵਾਸੀਆਂ ਤੋਂ ਸਾਨੂੰ ਮਾਲ ਮਿਲਦਾ ਉੱਥੇ ਆਉਣ ਜਾਣ ਵਾਲੇ ਲੋਕ ਜੋ ਵੇਂਦੇ ਨੇ ਉਹਨਾਂ ਨੂੰ ਵੀ ਬਹੁਤ ਸਤਿਕਾਰ ਮਿਲਦਾ ਜੀ। ਹਾਂ ਬਿਲਕੁਲ ਸਹੀ ਗੱਲ ਹੈ ਸਰ ਕਿਉਂਕਿ ਵਿਆਹ ਸ਼ਾਦੀ ਦੇ ਤੇ ਰਿਸ਼ਤੇਦਾਰਾਂ ਨੇ ਆਉਣਾ ਹੁੰਦਾ ਤੇ ਇਹੋ ਜਿਹੇ ਕੰਮ ਤੇ ਸਰ ਪਿੰਡ ਮੰਨ ਲਓ ਰਿਸ਼ਤੇਦਾਰਾਂ ਦੇ ਨਾਲ ਜਿਹੜੇ ਉਹਨਾਂ ਦੇ ਪਿੰਡ ਵਾਸੀ ਹੁੰਦੇ ਨੇ ਉਹਨਾਂ ਨੇ ਵੀ ਆਉਣਾ ਹੁੰਦਾ ਤੇ ਜਦੋਂ ਫਿਰ ਆਣ ਕੇ ਦੇਖਦੇ ਨੇ ਲੋਕ ਤੇ ਜੇਕਰ ਉਹ ਜਿਹੜਾ ਅਸਲੀ ਘਰ ਹੈ ਸਾਡਾ ਜੇਕਰ ਸੋਹਣਾ ਨਾ ਬਣਿਆ ਹੋਵੇ ਤੇ ਲੋਕ ਵਾਕਿਆ ਹੀ ਲੋਕੀ ਕੋਸਦੇ ਨੇ ਜੀ ਬਿਲਕੁਲ ਕੋਸਦੇ ਨੇ ਉਹਦੇ ਵੱਲ ਸਾਡਾ ਅਜੇ ਹੋਰ ਵੀ ਧਿਆਨ ਹੈ ਜੇ ਸਾਨੂੰ ਗੌਰਮੈਂਟ ਵੱਲੋਂ ਗ੍ਰਾਂਟ ਮਿਲੀ
ਅਤੇ ਅਸੀਂ ਉਹਦਾ ਹੋਰ ਵੀ ਸੁੰਦਰੀਕਰਨ ਜਿਹੜਾ ਨਾ ਉਹ ਕਰਾਂਗੇ। ਲਾਗੇ ਸਾਡੇ ਕੋਲ ਜਗ੍ਹਾ ਬਹੁਤ ਹੈ ਅਤੇ ਅਸੀਂ ਹੋ ਸਕਿਆ ਅਤੇ ਲਾਗੇ ਇਹ ਸਾਨੂੰ ਆਸ ਹੈ ਕਿ ਕੁਝ ਦਿਨਾਂ ਤੱਕ ਸਾਨੂੰ ਪੈਸੇ ਮਿਲਣਗੇ। ਉਹਦੇ ਵਿੱਚ ਜੁਆਇੰਟ ਲੈਟਰਿੰਗ ਵੀ ਬਣਾਈ ਜਾਏਗੀ ਅਤੇ ਬਾਥਰੂਮ ਵੀ ਬਣਾਇਆ ਜਾਏਗਾ। ਉਹ ਜ਼ਰੂਰੀ ਨੇ, ਹਾਂਜੀ ਉਹ ਜ਼ਰੂਰੀ ਨੇ। ਉਹਦਾ ਵੀ ਕੰਮ ਜਿਹੜਾ ਨਾ ਕੀਤਾ ਜਾਏਗਾ। ਪਾਣੀ ਦਾ ਪ੍ਰਬੰਧ ਹੈ ਅਤੇ ਪਾਣੀ ਵਾਸਤੇ ਵੀ ਮੋਟਰ ਵੀ ਉਹ ਹੋਣ ਲਵਾਈ ਆ। ਹਾਂ ਸਮਰਸੀਬਲ ਬਹੁਤ ਵੀ ਹੋਣ ਲਵਾਇਆ। ਹਾਂ ਉਹ ਵੀ ਤੁਸੀਂ ਆਪਣੀ ਹਾਂਜੀ ਆਪਣੀ ਹੁਣੇ ਕਰਾਇਆ। ਵੈਰੀ ਗੁੱਡ। ਹਾਂਜੀ ਹਾਂਜੀ ਅਤੇ ਅੱਛਾ ਸਰ, ਗੰਦੇ ਪਾਣੀ ਦਾ ਨਿਕਾਸ ਕਿੱਦਾਂ? ਗੰਦੇ ਪਾਣੀ ਦਾ ਨਿਕਾਸ ਜਿਹੜਾ ਨਾ ਉਹ ਸਾਡੇ ਪਿੰਡ ਛੱਪੜ ਦਾ ਬਹੁਤ ਤਕੜਾ ਵਾ, ਪਰ ਉਹ ਛੱਪੜ ਫਿਰ ਵੀ ਉਹਨਾਂ ਉਹ ਡੱਕਾ ਲੱਗ ਜਾਂਦਾ ਛੱਪੜ 'ਚ, ਉਹ ਸਾਡੇ ਪਾਣੀ ਵਾਸਤੇ ਜਿਹੜਾ ਨਾ ਉਹ ਮੁਸ਼ਕਲ ਹੈਗੀ ਹੈ। ਅੱਛਾ ਜੀ। ਅਤੇ ਉਹਦਾ ਜਿਹੜਾ ਆਪਣਾ ਕੀ ਬੋਲਦੇ ਨੇ ਥਾਪਰ ਮਾਡਲ, ਉਹਦੇ ਵਾਸਤੇ ਵੀ ਸਾਨੂੰ ਅਸੀਂ ਕੋਸ਼ਿਸ਼ ਕਰਾਂਗੇ ਭਈ ਉਹ ਬਣਾਈਏ। ਥਾਪਰ ਮਾਡਲ 'ਚ ਦੋ ਪੰਚਾਇਤਾਂ ਹੋਣ ਕਰਕੇ ਨਾ ਅਤੇ ਉਹਦਾ ਜਿਹੜਾ ਸਾਨੂੰ ਥੋੜ੍ਹਾ ਜਿਹਾ ਔਖਿਆਈ ਆ ਰਹੀ ਹੈਗੀ ਹੈ ਅਤੇ ਉਹਦੇ ਵੱਲ ਵੀ ਸਾਡਾ ਧਿਆਨ ਆ ਵੀ ਉਹਨੂੰ ਵੀ ਨਾਲੀਆਂ 'ਚ ਇੱਕ ਪਾਸੇ ਛੱਪੜ ਦੋ ਨੇ, ਇੱਕ ਛੋਟਾ ਛੱਪੜ ਹੈ ਉਹ ਜੀ ਟੀ ਰੋਡ ਦੇ ਕੰਢੇ 'ਤੇ ਹੈ, ਉਹ ਛੋਟਾ ਹੋਣ ਕਰਕੇ ਉਹ ਓਵਰਫਲੋ ਹੋ ਜਾਂਦਾ ਉਹਦਾ, ਫਿਰ ਉਹ ਫਿਰ ਜਦੋਂ ਮੀਂਹ ਪੈ ਜਾਂਦਾ ਉਦੋਂ ਫਿਰ ਆਵਾਜਾਈ ਲੋਕ ਜਿਹੜੇ ਲੰਘਣ ਵਾਲੇ ਉਹਨਾਂ ਵਾਸਤੇ ਮੁਸ਼ਕਲ ਆਉਂਦੀ ਹੈਗੀ ਹੈ। ਉਹਦਾ ਵੀ ਅਸੀਂ ਬਹੁਤ ਸੋਚਦੇ ਹਾਂ ਵੀ ਉਹ ਗੱਲ ਠੀਕ ਨਹੀਂ ਹੈਗੀ, ਲੋਕਾਂ ਨੂੰ ਤੰਗੀ ਆਉਂਦੀ ਹੈ, ਉਹਦਾ ਵੀ ਹੱਲ ਕੋਈ ਨਾ ਕੋਈ ਹੋਣਾ ਚਾਹੀਦਾ ਅਤੇ ਕਰਾਂਗੇ। ਜਦੋਂ ਵੀ ਸਾਡੀ ਗੌਰਮੈਂਟ ਨੇ ਅਮਦਾਸ ਕੀਤੀ, ਸਾਡੇ ਰੰਧਾਵਾ ਸਾਹਿਬ ਸਾਡੇ ਮੰਤਰੀ ਨੇ, ਜੇਲ੍ਹ ਮੰਤਰੀ, ਸਹਿਕਾਰਤਾ ਮੰਤਰੀ ਨੇ, ਉਹ ਵੀ ਬਹੁਤ ਸਾਡਾ ਧਿਆਨ ਰੱਖਦੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਾਨੂੰ ਉਹਨਾਂ ਨੇ ਪਿੰਡ ਵਿੱਚ ਬਹੁਤ ਡਿਵੈਲਪਮੈਂਟ ਵਾਸਤੇ ਗਲੀਆਂ ਨਾਲੀਆਂ ਰਸਤੇ ਸਾਡੇ ਬਹੁਤ ਕੱਚੇ ਨੇ, ਡੇਰੇ ਲੋਕ ਡੇਰਿਆਂ ਦੇ ਜ਼ਮੀਨਾਂ 'ਚ ਲੋਕਾਂ ਨੇ ਘਰ ਪਾਏ ਨੇ ਅਤੇ ਉਹਨਾਂ ਵਾਸਤੇ ਬੜਾ ਮੁਸ਼ਕਲ ਸੀ। ਉਹ ਵੀ ਡੇਰੇ ਵੀ ਅਸੀਂ ਡੇਰਿਆਂ ਦੇ ਵੀ ਰਸਤੇ ਜਿਹੜੇ ਪੱਕੇ ਕਰ ਰਹੇ ਹਾਂ, ਕੁਝ ਕਰਦੇ ਨੇ ਕੁਝ ਕੰਮ ਚੱਲ ਰਿਹਾ ਵਾ ਅਤੇ ਹੋਰ ਵੀ ਸਾਡਾ ਹੋਰ ਵੀ ਗਾਂ ਧਿਆਨ ਵਾ। ਜਿਵੇਂ ਜੇ ਸਾਨੂੰ ਗੌਰਮੈਂਟ ਤੋਂ ਗ੍ਰਾਂਟ ਮਿਲਦੀ ਗਈ, ਅਸੀਂ ਕਿਵੇਂ ਕਿਵੇਂ ਉਹ ਜਿਹੜੇ ਨੇ ਹੋਰ ਵੀ ਜਿਹੜੇ ਰਹਿੰਦੇ ਰਸਤੇ ਉਹ ਪੱਕੇ ਕੀਤੇ ਜਾਣਗੇ। ਹੋਰ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ ਜਿਹੜੀਆਂ ਰਹਿੰਦੀਆਂ ਸੀ ਉਹ ਸਾਰੀਆਂ ਹੀ ਤਕਰੀਬਨ ਸਾਡੀ ਇੰਟਰਲਾਕ ਨਾਲ ਪੱਕੀਆਂ ਹੋ ਗਈਆਂ ਨੇ। ਇੱਕ ਦੋ ਨਾਲੀ ਹੈ ਉਹਨਾਂ ਦਾ ਕੰਮ ਸਾਡਾ, ਉਹ ਗਲੀ ਹੈ ਗਲੀ ਨਾਲੀ ਹੈ ਉਹਦਾ ਉਹ ਸਾਡਾ ਚੱਲ ਰਿਹਾ ਹੈਗਾ, ਉਹ ਚੱਲ ਰਿਹਾ ਹੈ। ਠੀਕ ਹੈ। ਹਾਂਜੀ ਅਤੇ ਸਰ ਵਾਟਰ ਸਪਲਾਈ ਦਾ ਕਿੱਦਾਂ ਹੈ? ਵਾਟਰ ਸਪਲਾਈ ਸਾਡੀ ਹੈਗੀ ਹੈ ਜੀ, ਵਾਟਰ ਸਪਲਾਈ ਪਹਿਲੀ ਜਦੋਂ ਸਾਡੀ ਪੰਚਾਇਤ ਸੀ, ਅਸੀਂ ਜਦੋਂ ਪਹਿਲੀ ਵਾਰੀ ਪਿਛਲੀ ਵਾਰੀ ਕਾਂਗਰਸ ਦੀ ਸਰਕਾਰ ਬਣੀ ਸੀ ਉਸ ਟਾਈਮ 'ਤੇ ਉਹ ਵਾਟਰ ਸਪਲਾਈ ਦਾ ਕੰਮ ਜਿਹੜਾ ਉਹ ਹੋਇਆ, ਉਹ ਪਾਈਪ ਲਾਈਨ ਵਿਛੀ ਹੈਗੀ ਹੈ, ਉਹ ਸਾਰਿਆਂ ਲੋਕਾਂ ਨੂੰ ਸੁਵਿਧਾ ਜਿਹੜੀ ਹੈ ਨਾ ਉਹ ਘਰੋਂ ਘਰ ਹੀ ਉਹ ਪਾਣੀ ਆ ਰਿਹਾ ਹੈ। ਪਾਣੀ ਆ ਰਿਹਾ ਕਿਉਂਕਿ ਹੁਣ ਤਾਂ ਸਰ ਆਪਣੇ ਪੰਜਾਬ ਗੌਰਮੈਂਟ ਨੇ ਐਲਾਨ ਵੀ ਕਰ ਦਿੱਤਾ ਹੈ ਹਰ ਘਰ ਦੇ ਵਿੱਚ ਕਨੈਕਸ਼ਨ ਜਿਹੜਾ ਆ ਜ਼ਰੂਰੀ ਹੈ। ਹਾਂ ਜ਼ਰੂਰੀ ਹੈ। ਹਾਂਜੀ ਹਾਂਜੀ। ਅਤੇ ਇਸ ਕਰਕੇ ਉਹ ਵਾਟਰ ਸਪਲਾਈ ਜਿਹੜੀ ਹੈ ਵਾਟਰ ਸਪਲਾਈ ਬਹੁਤ ਵਧੀਆ ਜੀ, ਵਾਟਰ ਸਪਲਾਈ ਦਾ ਕੰਮ ਚੱਲਦਾ ਜੀ, ਬਹੁਤ ਵਧੀਆ ਚੱਲਦਾ। ਠੀਕ ਹੈ। ਅਤੇ ਸਰ ਕੋਈ ਪਿੰਡ 'ਚ ਧਰਮਸ਼ਾਲਾ ਜਾਂ ਜੰਝ ਘਰ? ਧਰਮਸ਼ਾਲਾ ਵੀ ਸਾਡੇ ਪਿੰਡ ਹੈਗੀ ਹੈ, ਮਤਲਬ ਜੋ ਐਸੀ ਬਰਾਦਰੀ ਹੈ ਉਹਨਾਂ ਵਾਸਤੇ ਧਰਮਸ਼ਾਲਾ ਪਹਿਲਾਂ ਦੀ ਬਣੀ ਹੈਗੀ ਹੈ। ਹਾਂ ਉਹਦੀ ਹਾਲਤ ਠੀਕ ਹੈ। ਅਤੇ ਜਿਹੜੀ ਬੀ ਸੀ ਜਿਹੜੇ ਨੇ ਉਹਨਾਂ ਵਾਸਤੇ ਵੀ ਧਰਮਸ਼ਾਲਾ ਬਣੀ ਹੈ। ਅੱਛਾ, ਐਸ ਸੀ ਵਾਸਤੇ ਅਲੱਗ, ਬੀ ਸੀ ਵਾਸਤੇ ਅਲੱਗ? ਐਸ ਸੀ ਵਾਸਤੇ ਅਲੱਗ, ਬੀ ਸੀ ਵਾਸਤੇ ਅਲੱਗ ਹੈ, ਪਰ ਉਹਨਾਂ ਦਾ ਥੋੜ੍ਹਾ ਬਹੁਤਾ ਨਾ ਸੁਧਾਰ ਹੋਣ ਵਾਲਾ ਹੈ, ਉਹਦੀ ਉਹਦਾ ਉਹਨਾਂ ਦਾ ਵਿਕਾਸ ਹੋਣਾ, ਉਹ ਅਸੀਂ ਮੰਗ ਕਰਾਂਗੇ ਆਪਣੇ ਰੰਧਾਵਾ ਸਾਹਿਬ ਕੋਲੋਂ ਅਤੇ ਉਹਦਾ ਵੀ ਜਿਹੜਾ ਉਹ ਰਹਿੰਦਾ ਕੰਮ ਅਧੂਰਾ ਕੰਮ ਪੂਰਾ ਕੀਤਾ ਜਾਏਗਾ। ਅਤੇ ਨਾਲ ਹੀ ਸਾਡੇ ਕੋਲ ਜਿਹੜੀ ਸੈਲਫ ਹੈਲਪ ਗਰੁੱਪ ਹੁੰਦਾ, ਇਹਦੇ ਵਾਸਤੇ ਵੀ ਅਸੀਂ ਪਿਛਲੀ ਵਾਰੀ ਜਦੋਂ ਅਸੀਂ ਸਰਪੰਚ ਬਣੇ ਹਾਂ ਉਦੋਂ ਇੱਕ ਵੱਡਾ ਖੁੱਲ੍ਹਾ ਹਾਲ ਜਿਹੜਾ ਉਹ ਬਣਾਇਆ ਹੈਗਾ ਵਾ, ਉਹ ਵੀ ਸਾਡੇ ਪਿੰਡ ਸੁਵਿਧਾ ਹੈਗੀ। ਠੀਕ ਹੈ। ਹਾਂਜੀ। ਅਤੇ ਅੱਛਾ ਸਰ, ਆਪਣੇ ਹੁਣ ਜਿੱਦਾਂ ਸਕੀਮ ਚੱਲੀ ਹੈ ਕੈਟਲ ਸੈੱਟ ਦੀ, ਕਿੰਨੇ ਕੈਟਲ ਸੈੱਟ ਤੁਸੀਂ ਪਾਸ ਕਰਵਾ ਕੇ ਕਿੰਨੇ ਬਣਵਾ ਚੁੱਕੇ? ਕੈਟਲ ਸਾਡੇ ਇਸ ਤਰ੍ਹਾਂ ਜੀ ਅਸਾਂ ਦਿੱਤੇ ਕੋਈ 25-30 ਕੈਟਲ ਐਪਲੀਕੇਸ਼ਨ ਦਿੱਤੀਆਂ ਨੇ, ਪਰ ਹੁਣ ਅੱਗੇ ਗੌਰਮੈਂਟ ਕੋਲ ਅਜੇ ਸਾਡੇ ਪੰਜਾਬ ਗੌਰਮੈਂਟ ਕੋਲੋਂ ਨਹੀਂ ਬੈਨੀਫਿਟ ਆਇਆ ਨਹੀਂ ਹੈਗਾ, ਲੋਨ ਨਹੀਂ ਪਹੁੰਚਿਆ ਹੈਗਾ, ਉਹਦੇ ਕਰਕੇ ਥੋੜ੍ਹੀ ਖਲਿਆਰ ਪਈ ਹੈਗੀ। ਤੁਹਾਡੇ ਹਾਲੇ ਕੋਈ ਨਹੀਂ ਬਣਿਆ? ਅਜੇ ਬਣਿਆ ਕੋਈ ਨਹੀਂ, ਵਿੱਚ ਬਣਾਏ ਨੇ ਜਿੰਨਾ ਆਪਣੇ ਬਣਾਏ, ਪਰ ਉਹਨਾਂ ਨੂੰ ਅਜੇ ਪੈਸਾ ਨਹੀਂ, ਪੇਮੈਂਟ ਨਹੀਂ ਉਹਨਾਂ ਦੀ ਹੋਈ ਹੈਗੀ। ਪੇਮੈਂਟ ਨਹੀਂ ਹੋਈ ਹੈ ਸਰ। ਪੇਮੈਂਟ ਆਇਆ ਅਤੇ ਇਹ ਜਿਹੜੇ ਕਿਸਾਨ ਜਿਹੜਾ ਉੱਥੇ ਚੱਲ ਰਿਹਾ ਸੰਘਰਸ਼ ਉਹਦੇ ਕਰਕੇ ਰੁਕੀ ਹੋਈ, ਸ਼ਾਇਦ ਉਹਦੇ ਕਰਕੇ ਇਹਦੇ ਕਰਕੇ ਹੋਏ ਨੇ। ਅਤੇ ਹਾਂਜੀ ਹਾਂਜੀ, ਉਹਦੇ ਨਾਲ ਸਾਡਾ ਕੁਝ ਹਾਂ ਕੰਮ ਕਰਾਏ ਨੇ, ਨਰੇਗਾ ਵਿੱਚ ਗਲੀਆਂ ਕੁਝ ਰਸਤੇ ਵੀ ਬਣਾਏ ਨੇ, ਉਹਨਾਂ ਦੀ ਵੀ ਸਾਡੀ ਪੇਮੈਂਟ ਜਿਹੜੀ ਹੈ ਉਹ ਵੀ ਰੁਕੀ ਹੈ, ਉਹ ਵੀ ਸਾਨੂੰ ਪਠਿਆਲੇ ਸੈਂਟਰ ਤੋਂ ਮਿਲੀ ਹੈ ਸਰ। ਹਾਂ, ਟੈਲਾਂ ਵਾਲੇ ਤੇ ਪਠਿਆਲੇ ਉਹ ਸਾਡੇ ਕੋਲ ਮੰਗਦੇ ਨੇ ਵੀ ਸਾਨੂੰ ਦਿਓ ਇਹਦੇ ਪੱਲੇ ਉਹ ਦਿਓ ਆਈ ਜਾਂਦੇ ਹੁਣ ਗਵਰਨਮੈਂਟ ਨੇ ਮਾਇਆ ਕੀਤੀ ਮਹੀਨਾ ਕੋਰ ਆ ਉਹ ਜਿਹੜੀ ਪੈਣੇ ਇਹਨਾਂ ਨੂੰ ਪੈਣ ਲੱਗੇ ਆ ਰਿਹਾ ਉਹ ਜਿਹੜੀ ਪੈਣੇ ਆ। ਹਾਂਜੀ ਹਾਂਜੀ ਹਾਂਜੀ। ਤੇ ਅੱਛਾ ਸਰ, ਇਸ ਤੋਂ ਇਲਾਵਾ
ਤੇ ਇਹ ਤੁਸੀਂ ਪਹਿਲਾਂ ਦੱਸ ਚੁੱਕੇ ਜੇ ਵੈਸੇ ਤੇ ਥਾਪੜ ਮਾਡਲ ਦਾ ਤੇ ਆਪਣਾ ਛੱਪੜ ਜਿਹੜਾ ਹੈ ਇਹ ਜਿਹੜਾ ਪਿੰਡ ਚ ਕਿਤੇ ਕਹਿ ਰਹੇ ਨਾ ਤੁਸੀਂ ਕੀ ਬਾਹਰ ਸੜਕਤੇ ਹੈ ਤੇ ਜਿਹੜਾ ਸੜਕਤੇ ਹੈ ਉਹ ਕਿੰਨਾ ਕੁ ਵੱਡਾ ਹੋਏਗਾ? ਉਹ ਛੋਟਾ ਜੀ, ਉਹ ਕੋਈ 5-6 ਕਨਾਲ ਦਾ ਰਕਬਾ ਵੈ, ਪੌਣ ਕੁ ਕਿੱਲੇ ਦਾ ਉਹਦੇ ਵਿੱਚ ਵੈ, ਤੇ ਜਿਹੜਾ ਦੂਜੇ ਪਾਸੇ ਜਿਹੜਾ ਵੱਡਾ ਵੈ ਉਹਦੇ ਵਿੱਚੋਂ ਹੀ ਪਾਣੀ ਉਹ ਉੱਧਰ ਨੂੰ ਜਾਂਦਾ। ਅੱਛਾ, ਵੱਡੇ ਵਿੱਚੋਂ ਹੀ ਛੋਟੇ 'ਚ ਜਾਂਦਾ? ਛੋਟੇ 'ਚੋਂ ਵੱਡੇ 'ਚ, ਛੋਟੇ 'ਚੋਂ ਵੱਡੇ 'ਚ ਜਾਂਦਾ, ਵੱਡੇ 'ਚ ਜਾਂਦਾ ਹੈਗਾ। ਉਹ ਸਾਡਾ 4 ਕਿੱਲੇ ਦਾ ਛੱਪੜ ਵੈ, ਉਹ ਸਾਡਾ ਥਾਪੜ ਮਾਲ 'ਚ ਬਣ ਗਿਆ ਅਤੇ ਸਾਨੂੰ ਪਿੰਡ ਨੂੰ ਪਾਣੀ ਦੇ ਨਿਕਾਸ ਦੀ, ਜਿਹੜੇ ਗੰਦੇ ਪਾਣੀ ਦਾ ਨਿਕਾਸ ਹੈ ਉਹਦੀ ਸੁਵਿਧਾ ਵਧੀਆ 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 ਹੋ ਜਾਏਗੀ। ਹਾਂਜੀ ਠੀਕ ਹੈ। ਅਤੇ ਅੱਛਾ ਸਰ, ਪੰਚਾਇਤ ਘਰ ਨਹੀਂ ਹੈ ਪਿੰਡ 'ਚ? ਪੰਚਾਇਤ ਘਰ ਵੀ ਉਹ ਜਿਹੜਾ ਹੈ ਨਾ, ਤੁਹਾਨੂੰ ਦੱਸਿਆ ਵੀ ਸੈਲਫ ਹੈਲਪ ਬਣਾਇਆ, ਕਮਿਊਨਿਟੀ ਹਾਲ ਬਣਿਆ ਹੈਗਾ, ਉਹ ਉਹਦੇ ਨਾਲ ਹੀ ਪੰਚਾਇਤ ਘਰ ਵੀ ਇਹ ਪਹਿਲਾਂ ਪੁਰਾਣਾ ਬਣਿਆ ਸੀ, ਉਹਦੀ ਹੁਣ ਮਨਜ਼ੂਰੀ ਲਈ ਹੈ ਉਹਨੂੰ, ਮਤਲਬ ਦੇੜ ਕੇ ਉਹਦੀ ਚਾਰ ਦੀਵਾਰੀ ਉਹ ਉਹਨੇ ਉਹਦੀ ਖਸਤਾ ਵਾਲਾ ਜਿਹੜੀ ਕਮਿਊਨਿਟੀ ਹਾਲ ਬਣਾਇਆ ਉਹਦਾ ਹਾਲ ਵਧੀਆ, ਪਲਸਤਰ ਹੋਣ ਵਾਲਾ, ਹੋਰ ਉਹ ਠੀਕ ਹੈ, ਬਾਕੀ ਸਭ ਠੀਕ ਠਾਕ। ਠੀਕ ਹੈ। ਹਾਂਜੀ, ਹੋਰ ਸਾਡਾ ਸਕੂਲ ਹੈ, ਸਰਕਾਰੀ ਸਕੂਲ ਆ ਸਾਡੇ, ਕਿੰਨੇ ਉਹਦਾ ਸਕੂਲ? ਸਕੂਲ ਉਹ ਤਰ੍ਹਾਂ ਦੋ ਨੇ, ਇੱਕ ਪ੍ਰਾਈਵੇਟ ਹੈ, ਇੱਕ ਸਰਕਾਰੀ ਸਕੂਲ ਹੈ, ਪ੍ਰਾਇਮਰੀ ਤੋਂ ਲੈ ਕੇ ਹਾਈ ਤੱਕ ਸਕੂਲ ਸਰਕਾਰੀ ਸਕੂਲ ਹੈ। ਅੱਛਾ ਜੀ। ਅਤੇ ਦੂਜਾ ਜਿਹੜਾ ਉਹ 10th ਤੱਕ ਹੈ, ਪਰ ਸਾਡੀ ਇਹ ਵੀ ਸਾਨੂੰ ਅਸੀਂ ਮੰਗ ਕਰਦੇ ਹਾਂ ਭਾਈ, ਜਿਹੜਾ ਸਾਡਾ ਸਰਕਾਰੀ ਸਕੂਲ ਹੈ, ਸਾਡਾ ਇੱਕ ਬੱਚਾ ਵੀ ਇਹ ਫੌਜ 'ਚ ਸ਼ਹੀਦ ਹੋਇਆ, ਉਹਦੇ ਵਾਸਤੇ ਵੀ ਇਹ ਗੌਰਮੈਂਟ ਕਹਿ ਗਈ ਹੈ ਵੀ ਤੁਹਾਨੂੰ ਹਾਈ ਸੈਕੰਡਰੀ ਸਕੂਲ ਦਿਆਂਗੇ ਦਿਆਂਗੇ, ਤੇ ਚਾਹੀਦਾ ਵੀ ਹੈ ਸਰ, ਉਹ ਸਾਡਾ ਨਹੀਂ ਬਣਿਆ, ਉਹ ਅਸੀਂ ਮੰਗ ਕਰਦੇ ਹਾਂ ਵੀ ਉਹ ਸਾਡਾ ਬਣਨਾ ਚਾਹੀਦਾ। ਚਾਰੇ ਅਪੀਲ ਕਰੋ ਸਰਕਾਰ। ਇਹ ਜੀ, ਮੈਂ ਕੁਲਵੰਤ ਸਿੰਘ ਢਿੱਲੋਂ ਪੰਜਾਬ ਫੋਕਸ ਚੈਨਲ ਤੋਂ, ਅਤੇ ਜਿੱਦਾਂ ਤੁਹਾਨੂੰ ਦੱਸਿਆ ਕਿ ਇਸ ਵਕਤ ਅਸੀਂ ਪਿੰਡ ਰਾਏਚੱਕ ਪੱਤੀ, ਜਿਹੜਾ ਕਿ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਪੈਂਦਾ ਪਿੰਡ ਹੈ, ਅਸੀਂ ਉੱਥੇ ਉੱਥੋਂ ਦੇ ਸਰਪੰਚ ਸਾਹਿਬ ਜਸਵਿੰਦਰ ਕੌਰ ਜੀ ਦੇ ਨਿਵਾਸ ਸਥਾਨ 'ਤੇ ਬੈਠੇ ਹਾਂ, ਅਤੇ ਇੱਥੋਂ ਦੇ ਸਰਪੰਚ ਸਰਦਾਰ ਅਮਰਜੀਤ ਸਿੰਘ ਜੀ ਇੱਕ ਅਪੀਲ ਕਰਨ ਲੱਗੇ ਨੇ। ਇਹ ਅਪੀਲ ਵੀ ਇਹਨਾਂ ਦੀ ਬਹੁਤ ਯੋਗ ਅਪੀਲ ਹੈ ਕਿ ਜੇਕਰ ਸਾਡੇ ਜਿਹੜੇ ਜਵਾਨ ਨੇ, ਆਰਮੀ ਦੇ ਜਵਾਨ ਨੇ ਜਿਹੜੇ, ਉਹ ਬਾਰਡਰਾਂ 'ਤੇ ਖੜ੍ਹੇ ਨੇ, ਜੇਕਰ ਉਹ ਬਾਰਡਰਾਂ ਤੋਂ 1 ਮਿੰਟ ਵੀ ਪਿੱਛੇ ਹੋ ਜਾਣ ਤਾਂ ਮੈਨੂੰ ਨਹੀਂ ਪਤਾ ਕਿ ਸਾਡੇ ਦੇਸ਼ ਦਾ ਕੀ ਹਾਲ ਹੋਏਗਾ। ਅਤੇ ਇਹ ਅਸੀਂ ਜੇਕਰ ਸ਼ਹਿਰ ਇੱਦਾਂ ਆਜ਼ਾਦ ਘੁੰਮ ਰਹੇ ਹਾਂ ਅਤੇ ਇਹ ਜਵਾਨਾਂ ਦੇ ਹੀ ਕਾਰਨ ਅਸੀਂ ਘੁੰਮ ਰਹੇ ਹਾਂ, ਅਤੇ ਜੇ ਜਵਾਨਾਂ ਨੂੰ ਸਨਮਾਨ ਨਹੀਂ ਮਿਲੇਗਾ, ਜੇਕਰ ਸ਼ਹੀਦ ਜਵਾਨ ਨੇ ਤਾਂ ਉਹਨਾਂ ਨੂੰ ਮਤਲਬ ਉਹਨਾਂ ਦਾ ਸਨਮਾਨ ਨਹੀਂ ਹੋਏਗਾ, ਉਹਨਾਂ ਨੂੰ ਸਨਮਾਨ ਕਹਿ ਕੇ ਅਤੇ ਫਿਰ ਵੀ ਨਾ ਕੀਤਾ ਜਾਵੇ ਤਾਂ ਬਹੁਤ ਮਾੜੀ ਗੱਲ ਹੈ। ਅਤੇ ਆਓ ਹੁਣ ਸਰਦਾਰ ਅਮਰਜੀਤ ਸਿੰਘ ਸਰਪੰਚ ਸਾਹਿਬ ਕੋਲੋਂ ਪੁੱਛਦੇ ਹਾਂ, ਇਹਨਾਂ ਦਾ ਬੇਟਾ ਸ਼ਹੀਦ ਹੋਇਆ ਹੈ ਆਰਮੀ ਦੇ ਵਿੱਚੋਂ, ਇਹਨਾਂ ਦੇ ਪਿੰਡ ਦਾ ਬੇਟਾ ਸ਼ਹੀਦ ਹੋਇਆ ਹੈ, ਅਤੇ ਹਾਂਜੀ ਸਰ ਦੱਸੋਗੇ ਜੀ ਕੀ ਗੱਲ ਹੋਈ ਸੀ? ਇਸ ਤਰ੍ਹਾਂ ਜੀ, ਆਪਣਾ ਸਾਡੇ ਪਲਵਿੰਦਰ ਸਿੰਘ ਫੌਜੀ ਸੀ, ਉਹ ਉੱਥੇ ਬਾਹਰ ਫੌਜ 'ਚ ਸ਼ਹੀਦ ਹੋ ਗਿਆ ਸੀ, ਆਪਣਾ ਕੰਢੀ ਇਲਾਕੇ ਵੱਲ, ਅਤੇ ਉਹਦੇ ਜਦੋਂ ਸ਼ਹੀਦੀ ਹੋਇਆ, ਸ਼ਹੀਦੀ ਦੇ ਟਾਈਮ 'ਤੇ ਜਦੋਂ ਭੋਗ 'ਤੇ ਸਾਨੂੰ ਇੱਥੇ ਕਿਹਾ ਗਿਆ ਸੀ ਕਿ ਵੀ ਸਾਡਾ ਸਰਕਾਰੀ ਹਾਈ ਸਕੂਲ ਹੈਗੇ, ਤੁਹਾਡਾ ਹਾਈ ਸੈਕੰਡਰੀ ਸਕੂਲ ਬਣਾਇਆ ਜਾਏਗਾ ਉਹਨਾਂ ਦੇ ਨਾਮ 'ਤੇ, ਉਹਨਾਂ ਦੀ ਯਾਦ ਵਿੱਚ ਬਣਾਇਆ ਜਾਏਗਾ, ਪਰ ਉਹ ਸਾਡਾ ਅਜੇ ਤੱਕ ਬਣਿਆ ਨਹੀਂ। ਸਾਡੀ ਇਸ ਤੋਂ ਪਹਿਲਾਂ ਵੀ ਉਹਦੇ ਮੁੰਡੇ ਦੇ ਫੌਜੀ ਜਵਾਨ ਦੇ ਸ਼ਹੀਦ ਹੋਣ ਤੋਂ ਪਹਿਲਾਂ ਵੀ ਸਾਡੀ ਪਿੰਡ ਵਾਸੀਆਂ ਦੀ ਮੰਗ ਸੀ, ਇਲਾਕੇ ਦੀ ਵੀ ਸਾਡੀ ਹੀ ਮੰਗ ਹੈ, ਲਾਗੇ ਸਾਡੇ 5-7 ਪਿੰਡ ਨੇ ਸੈਕੰਡਰੀ ਸਕੂਲ ਹੋਣਾ ਚਾਹੀਦਾ, ਪਰ ਉਹ ਸਾਡੀ ਆਸ ਨਹੀਂ ਪੂਰੀ ਆਈ ਅਸੀਂ। ਤੇ ਸਰ ਕਿੰਨਾ ਚਿਰ ਹੋ ਗਿਆ ਇਹ ਤੁਹਾਨੂੰ, ਮਤਲਬ ਮੰਗ ਕਰਦਿਆਂ ਨੂੰ? ਮੰਗ ਕਰਦਿਆਂ ਨੂੰ ਸਾਨੂੰ ਕੋਈ 20-25 ਸਾਲ ਹੋ ਗਏ ਨੇ, 20-25 ਸਾਲ ਹੋ ਗਏ ਨੇ ਜਦੋਂ ਅਸੀਂ ਪਹਿਲੀ ਵਾਰ। ਉਹ ਸ਼ਹੀਦ ਕਦੋਂ ਹੋਇਆ? 99 'ਚ ਕਾਰਗਿਲ 'ਚ ਹੋਇਆ ਸ਼ਹੀਦ, 18 ਸ਼ਹੀਦ ਹੋਇਆ, ਅਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਸਕੂਲ ਜਿਹੜਾ ਨਾ ਉਹ ਹਾਈ ਸੈਕੰਡਰੀ ਸਾਡੇ ਕੋਲ ਸਰਕਾਰੀ ਪੰਚਾਇਤੀ ਜ਼ਮੀਨ ਨਾ ਹੋਣ ਕਰਕੇ ਉਹਦੀ ਗਰਾਊਂਡ ਦੀ ਬੜੀ ਮੁਸ਼ਕਲ ਸੀ, ਸਾਡੇ ਕੋਈ 2 ਕਿੱਲੇ ਦੇ ਲਾਗੇ ਜਗ੍ਹਾ ਵਾ, ਸਕੂਲ ਦੇ ਨਾਲ ਹੀ ਹੈਗੀ ਆ, ਗੁਰਦੁਆਰੇ ਦੀ ਜਗ੍ਹਾ ਸੀ ਉਹ, ਆਹਾਂ ਜਦੋਂ ਇਹ ਸਾਡਾ ਮੁੰਡਾ ਸ਼ਹੀਦ ਹੋਇਆ ਉਹ ਤੋਂ ਬਾਅਦ ਉਹ ਆਹਾਂ ਛੱਡੀ ਆ ਵੀ ਸਾਨੂੰ ਇਹਦੇ ਵਿੱਚ ਬੱਚੇ ਖੇਡਣ, ਅਤੇ ਜਿੰਮ ਦਾ ਜਿਹੜਾ ਵਾ ਸਾਰਾ ਹੀ ਇੱਥੇ ਹੀ ਸਾਰੇ ਬੱਚੇ ਆਪਣਾ ਜਿਹੜਾ ਵਾ ਪ੍ਰੈਕਟਿਸ ਕਰਨ, ਅਤੇ ਉਹ ਲੱਗੀ ਆ ਉੱਥੇ ਜਿੰਮ ਉਹ ਉੱਥੇ ਨਹੀਂ ਹੈਗੀ, ਮਤਲਬ ਜਿੰਮ ਦਾ ਸਮਾਨ ਮਿਲਿਆ ਹੈਗਾ, ਅਤੇ ਸਮਾਨ ਮਿਲਿਆ ਉਹ ਬੱਚੇ ਫਿਰ ਆਪਣੀ ਉੱਥੇ ਪ੍ਰੈਕਟਿਸ ਕਰਦੇ ਨੇ, ਪਰ ਹੁਣ ਇੱਕ ਹੋਰ ਸਾਨੂੰ ਉਹ ਮੁਸ਼ਕਲ ਆਏਗੀ ਕਿਉਂਕਿ ਸਾਡਾ GT ਰੋਡ ਜਿਹੜਾ ਉਹ ਬਣ ਰਿਹਾ, ਨਵਾਂ ਬਣ ਰਿਹਾ, ਖੁੱਲ੍ਹਾ ਹੋ ਰਿਹਾ, ਉਹ ਜਿਹੜੀ ਜ਼ਮੀਨ ਹੈ ਸਾਡੀ ਉਹਦੇ ਵਿੱਚ ਜ਼ਿਆਦਾ ਆ ਰਹੀ ਹੈ, ਉਹਦੇ ਵਾਸਤੇ ਉਹ ਜ਼ਿਆਦਾ ਆ ਰਹੀ ਹੈ, ਨਹੀਂ ਤਾਂ ਰੰਧਾਵਾ ਸਾਹਿਬ ਨੇ ਸਾਨੂੰ ਪੈਸੇ ਦਿੱਤੇ ਵੀ ਇਹ ਗਰਾਊਂਡ ਦੀ ਚਾਰਪਾਰੇ ਜਿਹੜੀ ਹੈ ਨਾ, ਇਹ ਬਾਉਂਡਰੀ ਬਣਾਈ ਜਾਏਗੀ, ਪਰ ਉਹਦੇ ਕਰਕੇ ਸਾਨੂੰ ਹੁਣ ਮੁਸ਼ਕਲ ਆਈ, ਉਹ ਬਾਉਂਡਰੀ ਸਾਡੀ ਰੁਕੀ ਹੈ।
क्योंकि वो सड़क दे विच वो जगह जड़ी आ जाणी है। ठीक है ते अच्छा सर होर तुसी सरपंच साहब तुसी कुछ कहना चाहो कोई पिंड वास्ते कोई ऐसी मांग जड़ी की तुहानू पता है कि कोई जरूरी है बिलकुल कोई भी मुलाजमच ਗੁਮੈਸ਼ ਹੋਈ ਆ ਉਹਦੀ ਬਸ ਮਨਜ਼ੂਰੀ ਮਿਲਣ ਵਾਲੀ ਸੀ ਮਨਜ਼ੂਰੀ ਮਿਲ ਜੇ ਤਾਂ ਉਹ ਸ਼ੰਕ ਬਣ ਜਾਂਦੀ ਹੈ ਕਈ ਵਾਰੀ ਮੈਂ ਮਹਿਕਮੇ ਵਾਲਿਆਂ ਨੂੰ ਫੋਨ ਕੀਤਾ ਉਹ ਕਹਿੰਦੇ ਸਾਨੂੰ ਜਦੋਂ ਮਨਜ਼ੂਰੀ ਮਿਲ ਜੇ ਤਾਂ ਅਸੀਂ ਉਹ ਚਲੀ ਜੇ ਤੁਹਾਡੀ ਬਣਾ ਦਿਆਂਗੇ ਠੀਕ ਹੈ ਉਹ ਸਾਡੀ ਅਸੀਂ ਚਾਹੁੰਦੇ ਹਾਂ ਵੀ ਉਹ ਬਣਨੀ ਚਾਹੀਦੀ ਠੀਕ ਹੈ ਅਤੇ ਜਦੋਂ ਸਾਡੀ ਬਣੇਗੀ ਅਸੀਂ ਰੰਧਾਵਾ ਸਾਹਿਬ ਦਾ ਵੀ ਅਤੇ ਬਾਜਵਾ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਕਰਾਂਗੇ ਸਦਕੇ ਉਦਘਾਟਨ ਕਰਾਵਾਂਗੇ ਅਤੇ ਨਾਲ ਉਹਨਾਂ ਕੋਲੋਂ ਆਸ਼ੀਰਵਾਦ ਵੀ ਲਾਵਾਂਗੇ ਵੱਡੇ ਸਾਡੇ ਭਰਾ ਨੇ ਤ੍ਰਿਪ ਸਾਹਿਬ ਸਾਡੇ ਵੱਡੇ ਭਰਾ ਨੇ ਰੰਧਾਵਾ ਸਾਹਿਬ ਸਾਡੇ ਛੋਟੇ ਭਰਾ ਨੇ मैं कुलवंत सिंह ढिल्लों पंजाब फोको चैनल तो जिदा हुणे सरपंच साहब ने गल कीती ते उन्हां दस्या ते कि उन्हां दीआं तीन चार मंगां ने जिहड़ियां कि बहुत जरूरी ने ते उह मंगां जिहड़ियां उन्हां दस्सियां ने उह है दी योग मंगां ने कोई ये नहीं कि कोई गल नहीं कि उहदे तों बिना साजेगा ये बिल्कुल योग मंगां ने ते इह काम होणे वी चाहीदे ने तो मैं कुलवंत सिंह ढिल्लों पंजाब फोको चैनल तो अपने चैनल वालों तो अपने वालों भी ये अपील करदा कि ये जड़े काम ने ये जरूर होने चाहिए ने ये सरकार ते अपने जिन्हें भी प्रशासन के इधर के अधिकारी ने यह सारे अगे अपील है सरपंच साहब ने भी की है तो मैं भी खुद कर रहा है कि ये काम जड़े ने ये जरूर होने चाहिए ने ते करने भी चाहिए ने खास करके जिहड़ा स्कूल का इन्हां काम दस्सिया है कि शहीद जिहड़ा नौजवान होया है बलविंदर सिंह उहदी याद विच स्कूल नूं अपग्रेड करन वास्ते कहा गया सी तो हाले तक नहीं होया वह जिहड़ा स्कूल है वह अपग्रेड जरूर होना चाहिए है जेकर आपां शहीदां नूं इदां ही उहनां दीआं उहनां दी याद नूं कह के कि याद विच आ बणावांगे ते आपां ना बणाईए तो यह बड़ी एक बेअदबी वाली गल है तो इस करके वह स्कूल जिहड़ा अपग्रेड होना चाहिए है तो ये 20-25 साल तो मंग कर रहे हैं तो इन्हों की वो मंग जी है ये पूरी होनी चाहिए है तो एक इन्हों की सड़क की जी है ये इन्हों की ये सड़क वाली भी जी भी इन्हों की मंग ये भी पूरी होनी चाहिए तो आओ हम पिंड देखते हैं आओ तो पिंड दिखाईए पिंड मैं अगे वादा दसना चाहना जो पिछले सरपंच बने हाँ रंधावा साहब जी ने बेनती की साढ़े चार चपेरे पिंड सड़क नहीं हैगी एक पास छप्पड़ फिरनी जी कच्ची ही तो वह रंधावा साहब ने बेनती की उन्होंने साड़ी बेनती मन के तो वह सानू मंडी बोर्ड राही छप्पड़ पूर के तो फिर वो जी बाईपास पिंड का बना के दिता वह बहुत ही साढ़े पिंड नूं ते साढ़े पिंड तो अगे जाने वाले पिंड के इलाके के लोगों ने भी वह बहुत सुख होया उस तरह ही सानू ये भी जो बन जाती है तो सानू भी तो साढ़े इलाके भी सुख होएगा तो असी बहुत धन्यवादी होवांगे जदों वेखो जिदा पहला काम कीता पहला काम उस तरह कीता ते जिहड़ा कि लोगों नूं पहला जिदा मतलब कि मुश्किल आउंदी ते नहीं पौदे पुल दे कारण नहीं होण आउंदी ते इदां ही सड़क दे कारण हुण जिहड़ी मुश्किल आउंदी आ जे सड़क बण जे ते लोकी ऐ वधिया तरीके नाल लंघण वेखो जी जे असी साडा असी मान नाल इह चीज़ां मंगणे आ क्योंकि साडा सरकार दे विच सहयोग वा हिस्सा वा ਜਦੋਂ ਕੈਪਟਨ ਸਾਹਿਬ ਪਹਿਲੀ ਵਾਰੀ ਮੁੱਖ ਮੰਤਰੀ ਤੋਂ ਉਤਰੇ ਹਨ ਉਦੋਂ ਉਹਨਾਂ ਨੇ ਰੋਡ ਸ਼ੋਅ ਕੀਤਾ ਸੀ ਹਾਂਜੀ ਹਾਂਜੀ ਰੋਡ ਸ਼ੋਅ ਕੀਤਾ ਸੀ ਅਤੇ ਜਦੋਂ ਰੋਡ ਸ਼ੋਅ ਕੀਤਾ ਸੀ ਪਹਿਲਾ ਜਿਹੜਾ ਸੀ ਨਾ ਉਹਨਾਂ ਦਾ ਰੋਡ ਸ਼ੋਅ ਦਾ ਆਪਣਾ ਇਹ ਜੀ ਜਿੱਦਾਂ ਤੁਹਾਨੂੰ ਦੱਸਿਆ ਸੀ ਵੀ ਕਿਸ ਵਕਤ ਅਸੀਂ ਪਿੰਡ ਰਾਏ ਚੱਕ ਪੱਤੀ ਪਿੰਡ ਦੇ ਵਿੱਚ ਜਾ ਅਤੇ ਉੱਥੋਂ ਦੇ ਸਰਪੰਚ ਸਾਹਿਬ ਅਮਰਜੀਤ ਸਿੰਘ ਜੀ ਸਾਡੇ ਨਾਲ ਨੇ ਅਤੇ ਇਹਨਾਂ ਨੇ ਆਪਣੇ ਪਿੰਡ ਦੀਆਂ ਜਿੰਨੀਆਂ ਵੀ ਗਲੀਆਂ ਨੇ ਸਾਰੀਆਂ ਇੰਟਰਲੋਕ ਟਾਈਲ ਦੇ ਨਾਲ ਐਂ ਬਹੁਤ ਵਧੀਆ ਬਣਾਈਆਂ ਨੇ ਦੇਖੋ ਤੁਸੀਂ ਦੇਖ ਸਕਦੇ ਜੇ ਕਿੰਨੀ ਸੋਹਣੀ ਲੱਗ ਰਹੀ ਹੈ ਅਤੇ ਕਿੰਨੀ ਸਾਫ ਸੁਥਰੀ ਜਿਹੀ ਲੱਗ ਰਹੀ ਹੈ ਇੰਝ ਲੱਗ ਰਹੀ ਹੈ ਇਹ ਕਿ ਜਿੱਦਾਂ ਕਿ ਹੈ ਕੋਈ ਘਰ ਆਪਣੇ ਘਰ ਦੇ ਵਿੱਚ ਇਹ ਬਹੁਤ ਹੀ ਵਧੀਆ ਅਤੇ ਸੁੰਦਰ ਲੱਗ ਰਹੀ ਹੈ ਅਤੇ ਇੱਧਰ ਦੇਖੋ ਕਿ ਦਰਗਾਲੇ ਇੱਧਰਲੀ ਸਾਈਡ 'ਤੇ ਕੰਮ ਚੱਲ ਰਿਹਾ ਹੈ ਇਹ ਖਤਮ ਨਹੀਂ ਹੋਇਆ ਇਹ ਕੰਮ ਚੱਲ ਰਿਹਾ ਹੈ ਇਹ ਗਲੀ ਬਣ ਰਹੀ ਹੈ ਅਤੇ ਇਹ ਅੱਗੇ ਵੀ ਬਣੀ ਹੋਈ ਹੈ ਦੇਖੋ बहुत
ਬਹੁਤ ਮੁਸ਼ਕਿਲ ਆਉਂਦੀ ਸੀ, ਲੰਘਿਆ ਵੀ ਨਹੀਂ ਜਾਂਦਾ ਹੈਗਾ। ਬਜ਼ੁਰਗ ਤੇ ਡੇਗੀ ਪੈਂਦੇ ਹੋਣੇ, ਡੇਗੀ ਪੈਂਦੇ ਸੀ, ਕਈਆਂ ਨੂੰ ਸੱਟਾਂ ਵੀ ਲੱਗ ਜਾਂਦੀਆਂ ਸੀ, ਪਰ ਇਹ ਵੇਖਿਆ ਸਾਨੂੰ ਗੌਰਮੈਂਟ ਦੇ ਦੇਣ ਨਾਲ ਲਾਉਣ ਦਿੱਤਾ, ਤੇ ਅਸੀਂ ਇਹ ਜਿਹੜਾ ਵਾ ਇਹ ਸਾਰਾ ਡਿਵੈਲਪਮੈਂਟ ਦਾ ਕੰਮ ਜਿਹੜਾ ਨਾ ਉਹ ਫਿਰ ਅਸੀਂ ਇਹ ਪਹਿਲ ਦਿੱਤੀ, ਪਹਿਲ ਦੇ ਆਧਾਰ ਤੇ ਇਹ ਕੰਮ ਕੀਤਾ ਹੈਗਾ, ਪਹਿਲ ਦੇ ਆਧਾਰ ਤੇ। ਹਾਂਜੀ ਹਾਂਜੀ, ਕਿਉਂਕਿ ਇਹ ਸਾਡਾ ਫਰਜ਼ ਬਣਦਾ ਸੀ, ਬਿਲਕੁਲ, ਤੇ ਉਹ ਫਰਜ਼ ਨੂੰ ਨਿਭਾਉਂਦਿਆਂ ਹੋਇਆਂ ਹਾਂ ਇਹ ਜਿਹੜਾ ਕੰਮ ਸਾਰਾ ਕੰਪਲੀਟ ਕੀਤਾ ਹੈ, ਕੰਪਲੀਟ ਕੀਤਾ। ਹਾਂਜੀ, ਕਿ ਇਹ ਸਰ ਟੋਟਲ ਸਾਰੀਆਂ ਗਲੀਆਂ ਇੱਦਾਂ ਬਣੀਆਂ ਪਿੰਡ ਦੀਆਂ ਨਾ? ਸਾਰੀਆਂ ਇਸੇ ਤੇ ਬਣੀਆਂ, ਬਸ ਸਾਰੀਆਂ ਇਸੇ ਤਰ੍ਹਾਂ ਲੱਗੀਆਂ, ਇੰਟਰਲੋਕ ਟਾਈਲ ਨਾਲ ਸਾਡੇ ਪਿੰਡ ਵਿੱਚ ਜੋ ਪਿੰਡ ਦੀ ਆਬਾਦੀ ਵਾਲੀ ਆ ਨਾ ਜਗ੍ਹਾ ਉਹਦੇ ਸਾਰੀਆਂ ਬਣ ਗਈਆਂ। ਜਿਹੜੇ ਬਾਹਰ ਲੋਕ ਡੇਰਿਆਂ 'ਤੇ ਰਹਿੰਦੇ ਨੇ ਨਾ, ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ 'ਚ ਘਰ ਬਣਾ ਲਏ ਨੇ, ਉਹਨਾਂ ਦੇ ਕੁਝ ਕੰਮ ਹੋ ਗਏ ਨੇ ਤੇ ਕੁਝ ਰਹਿੰਦੇ ਨੇ, ਉਹਨਾਂ ਦਾ ਉਹਨਾਂ ਵੱਲ ਸਾਡਾ ਧਿਆਨ ਆ, ਉਹਨਾਂ ਦੇ ਵੀ ਚੱਲ ਰਹੇ ਨੇ, ਉਹਨਾਂ ਦੇ ਵੀ ਚੱਲ ਰਹੇ ਨੇ, ਤੇ ਜਿਹੜੇ ਰਹਿੰਦੇ ਨੇ ਉਹ ਵੀ ਇਹ ਸਾਡਾ ਚੱਲ ਪਏ, ਉਹ ਕਰਾਉਣੇ ਨੇ ਟਰਨ ਬਾਈ ਟਰਨ, ਟਰਨ ਬਾਈ ਟਰਨ ਕਰਨ ਬਾਈ ਟਰਨ। ਹਾਂਜੀ ਹਾਂਜੀ, ਇਹ ਗਲੀਆਂ ਜਿਹੜੀਆਂ ਇਹ ਸਾਰੀਆਂ ਇੰਟਰਲੋਕ ਟਾਈਲਾਂ ਦੇ ਨਾਲ ਹੀ ਇਹ ਗਲੀਆਂ ਜਿਹੜੀਆਂ ਬਣੀਆਂ ਹੋਈਆਂ ਨੇ। ਇਹ ਦੇਖੋ ਇਹ ਸਫਾਈ ਵਾਲੇ ਜਿਹੜੇ ਲੱਗੇ ਨੇ ਉਹਨਾਂ ਨੇ ਵੀ ਸਫਾਈ ਕੀਤੀ ਹੈ ਨਾਲੀਆਂ ਦੀ, ਅਤੇ ਉਹਨਾਂ ਨੇ ਜਿਹੜਾ ਵਿੱਚੋਂ ਗਾਰਾ ਕੱਢ ਕੇ ਨਾਲੀਆਂ ਜੋ ਸਾਈਡ 'ਤੇ ਲਾ ਦਿੱਤਾ ਹੈ, ਇਹ ਜਿਹੜੇ ਹੁਣ ਚੁੱਕਣ ਵਾਲੇ ਆਉਣਗੇ ਉਹ ਚੁੱਕ ਕੇ ਲੈ ਜਾਣਗੇ। ਅਤੇ ਕਿੱਡੀ ਸੋਹਣੀ ਗਲੀ ਲੰਬੀ ਦੇਖੋ ਸਾਰੀ, ਕਿੰਨੀ ਲੰਬੀ ਗਲੀ ਹੈ, ਇਸ ਬੰਦਾ ਕਿੰਨੇ ਲੰਬੀ ਹੋਏਗੀ ਇਹ? ਇਹ ਘੱਟ ਤੋਂ ਘੱਟ ਕੋਈ 2-2.5 ਹਜ਼ਾਰ ਫੁੱਟ ਹੋਣੀ ਹੈ, 2-2.5 ਹਜ਼ਾਰ ਫੁੱਟ। ਹਾਂਜੀ, 2-2.5 ਕਿੱਲੇ ਦਾ ਵਾਟ ਹੋਣੀ ਹੈ। ਅੱਛਾ, ਅਤੇ ਇਹ ਇੰਨੀ ਤਕਰੀਬਨ ਇੰਨੀ ਕਿੰਨੀ ਸਰ ਇੰਨੀ ਲੰਬੀ ਅਸੀਂ ਗਲੀ ਬਹੁਤ ਲੰਬੀ ਗਲੀ ਹੈ ਜੀ, ਇਹ ਬਹੁਤ ਦੂਰ ਤੱਕ ਜਾਂਦੀ ਹੈ। ਪਹਿਲੇ ਤੁਹਾਡੇ ਪਿੰਡ 'ਚ ਇੱਡੀ ਲੰਬੀ ਗਲੀ ਦੇਖੀ ਅਸੀਂ, ਕਿਤੇ ਨਹੀਂ ਦੇਖੀ। ਨਹੀਂ ਤੇ ਇਹ 'ਚੋਂ ਸਰ ਆਪਣਾ ਜਿਹੜੀ ਅਸੀਂ ਦੇਖੀ ਹੈ ਤੇ ਉਹ ਬਣੀ ਵੀ ਹੈ ਤੇ ਇੰਟਰਲੋਕ ਟਾਈਲ ਦੇ ਨਾਲ, ਤੇ ਉੱਥੋਂ ਲਿੰਕ ਗਲੀਆਂ ਵੀ ਨਿਕਲਦੀਆਂ ਨੇ ਜਿਹੜੀਆਂ ਕਿ ਉਹ ਵੀ ਬਣੀਆਂ ਨੇ ਸਾਰੀਆਂ ਇੰਟਰਲੋਕ ਟਾਈਲਾਂ ਦੇ ਨਾਲ ਹੀ। ਇਹ ਸਾਰੇ ਜੋ ਵੀ ਕੰਮ ਨੇ ਇਹ ਸਾਰੇ ਸਰਪੰਚ ਸਾਹਿਬ ਅਜੀਤ ਸਿੰਘ ਅਮਰਜੀਤ ਸਿੰਘ ਜੀ ਨੇ ਕਰਵਾਏ ਨੇ ਅਤੇ ਇਹਨਾਂ ਦੀ ਰਹਿਨਮਾਈ ਹੇਠ ਹੋਏ ਨੇ। ਅਤੇ ਸਰ ਤੁਸੀਂ ਆਪਣੇ ਕੁਛ MLA ਸਾਹਿਬ ਬਾਰੇ ਕੁਛ ਕਹਿਣਾ ਚਾਹੋ? ਸਾਡੇ MLA ਸਾਹਿਬ ਸਰਦਾਰ ਸੁਰਜਿੰਦਰ ਸਿੰਘ ਜੀ ਰੰਧਾਵਾ, ਸਹਿਕਾਰਤਾ ਜੇਲ੍ਹ ਮੰਤਰੀ, ਬਹੁਤ ਹੀ ਹਰਮਨ ਪਿਆਰੇ ਨੇ, ਅਤੇ ਉਹ ਸਾਨੂੰ ਜਦੋਂ ਵੀ ਜਾਈਏ ਉਹ ਇਹੀ ਕਹਿੰਦੇ ਨੇ ਕਿ ਕਿਸੇ ਨਾਲ ਵੀ ਵਿਤਕਰਾ ਨਹੀਂ ਕਰਨਾ ਹੈਗਾ, ਪਾਰਟੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਹੈ। ਅਸੀਂ ਉਹਨਾਂ ਦੀਆਂ ਕਹਿਣ ਮੁਤਾਬਕ ਹੀ, ਉਹਨਾਂ ਦੀ ਹਦਾਇਤ ਮੁਤਾਬਕ ਹੀ ਜੋ ਕੰਮ ਹੈ ਸਾਰਾ ਕਰਾ ਰਹੇ ਹਾਂ, ਅਤੇ ਲੋਕ ਇਸ ਚੀਜ਼ ਨੂੰ ਬਹੁਤ ਮੰਨਦੇ ਨੇ, ਬਹੁਤ ਸਤਿਕਾਰ ਦੇ ਰਹੇ ਨੇ, ਕੋਈ ਵੀ ਪਾਰਟੀ ਪੱਖ ਨਹੀਂ ਹੈਗਾ, ਅਤੇ ਅਸੀਂ ਪਾਰਟੀ ਪੱਖ ਤੋਂ ਉੱਪਰ ਉੱਠ ਕੇ ਜੋ ਕੰਮ ਕਰਾਇਆ ਅਤੇ ਲੋਕ ਇਸ ਚੀਜ਼ ਨਾਲ ਬਹੁਤ ਹੀ ਖੁਸ਼ ਅਤੇ ਬਹੁਤ ਹੀ ਪ੍ਰੇਮ ਨਾਲ ਸਤਿਕਾਰ ਦੇ ਰਹੇ ਹਨ, ਅਤੇ ਰੰਧਾਵਾ ਸਾਹਿਬ ਜੀ ਦਾ ਸਤਿਕਾਰ ਕਰਦੇ ਹਨ। ਅਸੀਂ ਰੰਧਾਵਾ ਸਾਹਿਬ ਜੀ ਦਾ ਬਹੁਤ ਸਤਿਕਾਰ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ, ਅਤੇ ਮਾਣ ਦੇ ਨਾਲ ਹੀ ਲੋਕਾਂ ਦੀ ਜੋ ਹੈ ਉਹ ਸੇਵਾ ਹੋ ਰਹੀ ਹੈ ਅਤੇ ਸੇਵਾ ਕਰ ਰਹੇ ਹਾਂ, ਇਹਦੇ ਨਾਲ ਹੀ ਧੰਨਵਾਦ ਕਰਦੇ ਹਾਂ। ਰੰਧਾਵਾ ਸਾਹਿਬ ਜੀ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਇਲਾਕਾ ਨਾਸੀਆਂ ਦਾ, ਪਿੰਡ ਦਾ ਵੀ, ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।